ਜ਼ੀ ਪੰਜਾਬ ਹਰਿਆਣਾ ਹਿਮਾਚਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਗੌਰਵ ਸ਼ੁਕਲਾ, ਹਾਜ਼ਰ ਹਾਂ ਮੁੱਦੇ ਕੀ ਬਾਤ ਲੈ ਕੇ। ਮੁੱਦੇ ਕੀ ਬਾਤ 'ਚ ਅੱਜ ਅਸੀਂ ਮੁੱਦਾ ਚੁੱਕਣ ਜਾ ਰਹੇ ਹਾਂ ਵਿਦੇਸ਼ਾਂ 'ਚ ਹੁੰਦੇ ਸਿੱਖਾਂ 'ਤੇ ਨਸਲੀ ਟਿੱਪਣੀਆਂ 'ਤੇ। ਸਿੱਖ ਭਾਈਚਾਰੇ ਵੱਲੋਂ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਆਪਣੀ ਮਿਹਨਤ ਨਾਲ ਮੱਲਾਂ ਮਾਰੀਆਂ ਗਈਆਂ, ਪਰ ਫਿਰ ਵੀ ਕਿਉਂ ਸਿੱਖ ਭਾਈਚਾਰੇ ਨੂੰ ਨਸਲੀ ਟਿੱਪਣੀਆਂ ਦਾ ਸ਼ਿਕਾਰ ਹੋਣਾ ਪੈਂਦਾ ਵਿਦੇਸ਼ਾਂ ਦੇ ਵਿੱਚ? ਕੀ ਜਾਗਰੂਕਤਾ ਦੀ ਘਾਟ ਹੈ ਜਾਂ ਜਾਗਰੂਕ ਉਸ ਪੱਧਰ 'ਤੇ ਨਹੀਂ ਕੀਤਾ ਜਾ ਰਿਹਾ ਜਿਵੇਂ ਕਰਨਾ ਚਾਹੀਦਾ ਹੈ? ਅਤੇ ਸਵਾਲ ਇਹ ਉੱਠ ਰਿਹਾ ਕਿ ਸਿੱਖਾਂ 'ਤੇ ਨਸਲੀ ਹਮਲੇ ਕਿਉਂ? साल के इंडो कनेडियन सिख सुपनिंदर सिंह खैरा जिन्हां नूं कनेडा की क्यूबिक सिटी विच नस्ली हमले का शिकार होना पिया। मूल रूप तो पटियाला दे वासी अते टोरंटो च रहण वाले खैरा अपने कुछ दोस्तां नाल क्यूबिक सिटी गए सन जिथे रात वेले वो टैक्सी का इंतजार कर रहे सन। उस वेले उत्थे कुछ नौजवान आए जिन्हां ने शराब पीती हुई सी अते खैरा की दस्तार नूं लैके टिप्पणियां शुरू कर दित्तियां ते विरोध करन ते उन्हां नाल कुटमार की गई। इस हमले की सिख संगठना वालों जोरदार निखेधी की जा रही है। एसजीपीसी मुखी अवतार सिंह अते डीएसजीएमसी मुखी मनजीत सिंह जीके ने इस हमले की निखेधी करने कनेडा विच सिख मंत्रियों नूं अपने हकों का इस्तेमाल करते हुए मुलजमान नूं फड़ के सजा दवाउण की अपील की है। जब इतनी बड़ी पोलिटिकल पावर सिखों के पास कनेडा सरकार ने दी हुई है, कनेडा के लोगों ने दी हुई है, तो उनको अपनी शक्ति को मजबूत करके एकमुठता और एकजुटता दिखा के इकट्ठे होके ऐसे लोगों का, ऐसे तत्वों का मुकाबला करना चाहिए। मैं समझता हूं कि ऐसे लोगों के खिलाफ सख्त एक्शन कनाडा में होना चाहिए ताकि दोबारा ये रिपीट ना हो। और जहां पर इतने पंजाबी और सिख एमपीज हैं या मिनिस्टर्स हैं, उनको भी कोई ना कोई ऐसी स्ट्रेटजी बनानी चाहिए कि आम लोगों को सिखों के बारे में पता लगे। अकाल तख्त साहिब दे जथेदार ज्ञानी गुरबचन सिंह ने भी इस हमले की निखेधी करन दे नाल नाल सिखी दे प्रचार लई एसजीपीसी नू गुरुद्वारों तो बाहर निकल के आम लोगों तक सिखी दे सिद्धांत नू पहुंचाए जाण दी लोड़ ते जोर दिता है। एक बहुत ही निंदनयोग घटना है और अफसोस इस गल दा है कि यह घटना किते ना किते विदेशों दे विच देश दे विच वापरदियां ही रहिंदियां हन। ਜਦੋਂ ਕਿ ਸਿੱਖ ਕੌਮ ਸਰਬੱਤ ਦੇ ਭਲੇ ਦੀ ਨੇਤਾ ਪ੍ਰਤੀ ਅਰਦਾਸ ਕਰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਮਸਲੇ ਨੂੰ ਬੜੀ ਗੰਭੀਰਤਾ ਦੇ ਨਾਲ ਲੈ ਕੇ ਸਰਕਾਰਾਂ ਨਾਲ ਗੱਲਬਾਤ ਕਰਕੇ, ਵਿਦੇਸ਼ਾਂ ਦੀਆਂ ਸਰਕਾਰਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਸਾਨੂੰ ਗੁਰਦੁਆਰਿਆਂ ਵਿੱਚੋਂ ਬਾਹਰ ਨਿਕਲ ਕੇ ਪ੍ਰਚਾਰ ਕਰਨਾ, ਮਨੁੱਖਤਾ ਦੀ ਸੇਵਾ ਕਰਨੀ, ਹੌਸਪੀਟਲਾਂ ਵਿੱਚ ਜਾ ਕੇ ਦੱਸਣਾ ਕਿ ਸਿੱਖ ਕੌਮ ਉਹ ਹੈ ਜਿਹੜੀ ਆਪਣੇ ਦੁਸ਼ਮਣਾਂ ਨੂੰ ਵੀ ਮੈਦਾਨੇ ਜੰਗ ਵਿੱਚ ਜਲ ਛਕਾਉਂਦੀ ਹੈ। ਹਾਲਾਂਕਿ ਸਿੱਖ ਐਮਪੀਜ਼ ਦੀ ਬਹੁਤਾਤ ਵਾਲੀ ਕੈਨੇਡਾ ਸਰਕਾਰ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਘਟਨਾ ਤੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਆਖਿਆ ਕਿ ਨਫ਼ਰਤ ਅਤੇ ਹਿੰਸਾ ਦੀ ਕੈਨੇਡੀਅਨ ਅਤੇ ਹੋਰ ਭਾਈਚਾਰਿਆਂ ਵਿੱਚ ਕੋਈ ਥਾਂ ਨਹੀਂ ਹੈ, ਪਰ ਕਿਤੇ ਨਾ ਕਿਤੇ ਅਜਿਹੇ ਹਮਲੇ ਵਿਦੇਸ਼ਾਂ ਵਿੱਚ ਸਿੱਖਾਂ ਦੀ ਸੁਰੱਖਿਆ ਤੇ ਸਵਾਲ ਖੜੇ ਕਰ ਰਹੇ ਨੇ। ਬਿਊਰੋ ਰਿਪੋਰਟ, ਜ਼ੀ ਮੀਡੀਆ। ਇਹ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ, ਪਰ ਸਿੱਖਾਂ 'ਤੇ ਨਸਲੀ ਟਿੱਪਣੀਆਂ ਦੇ ਮਾਮਲੇ ਅਮਰੀਕਾ ਤੋਂ ਵੀ ਸਾਹਮਣੇ ਆਉਂਦੇ ਰਹੇ ਨੇ। ਅਤੇ ਕੁਝ ਸਮਾਂ ਪਹਿਲਾਂ ਜ਼ੀ ਪੰਜਾਬ ਹਰਿਆਣਾ ਹਿਮਾਚਲ ਨਾਲ ਖਾਸ ਗੱਲਬਾਤ ਕਰਦੇ ਹੋਏ ਸਿੱਖ ਕੌਂਸਲ ਔਨ ਰਿਲੀਜਨ ਐਂਡ ਐਜੂਕੇਸ਼ਨ ਦੇ ਚੇਅਰਮੈਨ ਡਾਕਟਰ ਰਾਜਵੰਤ ਸਿੰਘ ਨੇ ਆਪਣੇ ਵਿਚਾਰ ਰੱਖੇ ਕਿ ਆਖਰ ਸਿੱਖਾਂ ਨੂੰ ਨਸਲੀ ਹਮਲਿਆਂ ਦਾ ਸ਼ਿਕਾਰ ਕਿਉਂ ਹੋਣਾ ਪੈਂਦਾ ਹੈ। ਸਮਝਦਾ ਹਾਂ ਕਿ ਇਹ ਜੋ ਹਮਲੇ ਹੈ ਇਹ ਇੱਕ ਮਿਸਟੇਕਨ ਪਰਸੈਪਸ਼ਨ ਕੇ ਕਾਰਨ ਹੈ। ਓਕੇ, वहाँ पे हम लोगों ने एटलीस्ट, मैंने अपने जीवन में, मुझे अब 37 साल हो गए हैं, कभी भी नस्लवाद का सामना नहीं मुझे करना पड़ा। जी, पिछले जो 9/11 के बाद जो एक परसेप्शन बन गया कि एक तो पगड़ी को लेकर लोगों के मन में ये आ गया कि जो पगड़ी डालते हैं जी, अपने सिर में बांधते हैं, ये समहाउ या बिन लैदन के साथ कनेक्टेड हैं या ये तालिबान के साथ इनका संबंध है, सो उसके कारण ये हमले सिखों पर हुए हैं। जी, ਉਹਦੇ ਨਾਲ ਹੀ ਡਾਕਟਰ ਰਾਜਵੰਤ ਸਿੰਘ ਨੇ ਦੱਸਿਆ ਕਿ ਇਸ ਸਮੱਸਿਆ ਦਾ ਕੀ ਹੱਲ ਹੈ ਅਤੇ ਉਹਨਾਂ ਦੀ ਜਥੇਬੰਦੀ ਜਾਗਰੂਕਤਾ ਦੇ ਲਈ ਅਮਰੀਕਾ ਦੇ ਵਿੱਚ ਕੀ ਕੁਝ ਕਰ ਰਹੀ ਹੈ। ਔਰ ਹਮ ਲੋਕ ਕੰਟੀਨਿਊਸਲੀ ਇਸ ਪੇ ਕੁਛ ਨਾ ਕੁਛ ਕਰਤੇ ਆ ਰਹੇ ਹੈ। ਹਮ ਲੋਕੋ ਨੇ ਵਾਈਟ ਹਾਊਸ ਕੇ ਸਾਥ ਕਾਮ ਕਰਨੇ ਕੀ ਕੋਸ਼ਿਸ਼ ਕੀ ਹੈ, ਮੀਡੀਆ ਕੇ ਸਾਥ, ਔਰ ਵਹਾਂ ਪੇ ਜੋ ਵੇਰੀਅਸ ਡਿਪਾਰਟਮੈਂਟਸ ਹੈਂ, ਡਿਪਾਰਟਮੈਂਟ ਆਫ ਜਸਟਿਸ ਹੈ,
TSA है जो कि एयरपोर्ट सिक्योरिटी के इश्यूज ने जहां पे सिखों को रोका जाता था उनकी चेकिंग के लिए उनको कई बार दस्तार या पगड़ी को उतारने का के लिए कहा जाता था उनमें तो काफ़ी हम लोगों ने सुधार लाने की कोशिश की और उसमें सफल भी हुए हैं जी। तो डॉक्टर राजवंत सिंह जिन्हों की ऑर्गनाइजेशन का नाम है सिख काउंसिल ऑन रिलीजन एंड एजुकेशन अपने पद्धर उत्ते अमेरिका दे विच जागरूकता उत्ते बहुत कुछ काम कर रही है पर अज की चर्चा दे विच असी जानने की कोशिश करांगे कि आखिर क्यों सिखां ते बार बार नस्ली टिप्पणियां विदेशों दे विच हुंदियां ने उस भाईचारे उत्ते जिसने अपनी मेहनत के दम उत्ते वड्डा नाम विदेशों दे विच भी कमाया देश दे विच तां कमाया ही है ते कुछ सवाल ने जिसके उत्ते केंद्रित साडी अज की यह बहस रहेगी अज की मुद्दे की बात का प्रोग्राम रहेगा कुछ सवाल जो तुहाडे सामने असीं रखण जा रहे हैं सवाल यह है कि विदेशों च वार वार सिख नस्ली हमले का शिकार क्यों होंगे ने एक वड्डा सवाल है तो असी जानन की जरूर कोशिश करांगे सानू नाल खास पैनल जुड़ेगा ते नाल ही सवाल यह भी उठता है कि गलत पहचान का शिकार हो रहे ने सिख जिस तरह डॉक्टर राजवंत सिंह ने भी कहा कि मिस्टेकन आइडेंटिटी उन्होंने वर्ड यूज़ किया कि गलत पहचान का शिकार हो रहे ने सिख विदेशों के ते नाल ही सवाल यह भी उठता है कि विदेशों सिखां दी पहचान बारे जागरूकता की घाट है आम लोगों के जिहड़े उत्थे दे सिटीजन्स ने जिहड़े अमेरिकन्स ने या कैनेडियनस ने या फिर यूके दे या जिथे भी सिख भाईचारा पूरी दुनिया के रहिंदा है जागरूकता की घाट है असं जानने की कोशिश करेंगे तो दर्शकों भी असं अपने नाल जुड़न की हर रोज़ कोशिश करते हैं तो अज का सवाल साढ़े दर्शकों तो साडा यह है कि विदेशों च सिखां दी पहचान बारे जागरूकता की घाट है तुहानू की लगता है तुसी अपनी राय भेज सकते हो यस दे लई ZPHH स्पेस दे के वाई टाइप करो नहीं दे लई ZPHH स्पेस दे के एन टाइप करो भेज दियो 57575 उत्ते सानू कॉल भी कर सकते हो 1800-1803535 उत्ते कॉल के जरिए भी साडे नाल जुड़ सकते हो सवाल एक बार फिर तो दस दवा कि विदेशों च सिखां दी पहचान बारे जागरूकता की घाट है तुहानू की लगता है तुसी अपने विचार साडे नाल सांझे कर सकते हो हाँ या ना दे विच अगे वध्दे ते सब तो पहला अज दा जिहड़ा साडा पैनल जुड़ रहा है उस दे नाल तुहाडा तारुफ करवा दईए ते साडे नाल वख-वख सियासी पार्टियां तो भी जुड़ रहे ने ते नाल ही बुद्धिजीवी भी होणगे हरजिंदर कौर जी ने अकाली दल नूं रिप्रजेंट करनगे ते हरप्रताप सिंह अजनाला जी ने जो कांग्रेस नूं रिप्रजेंट करनगे हरजीत गरेवाल जी ने बीजेपी तो कर्नल CD सिंह कंबोज साहब ने आम आदमी पार्टी तो ते हरदीप सिंह जी ने सिख बुद्धिजीवी इंटलैक्चुअल ने ते जानण दी उहनां तों कोशिश करांगे कि उह की सोचदे ने किस तरह नाल इह जो पूरे मामले सामने आ रहे ने सब तो पहला सारे मेहमानां दा बहुत-बहुत स्वागत है शुरुआत हरजिंदर कौर जी तुहाडे तों तुसीं अकाली दल नूं रिप्रजेंट कर रहे हो पंजाब दे विच सरकार है तुहाडी भाईवाल पार्टी बीजेपी दी सेंटर दे विच वी सरकार है मामले लगातार सामने आ रहे ने कैनेडा दे विच जिहड़े रक्षा मंत्री बने हरजीत सिंह सज्जन उन्हां नूं भी टिप्पणी दा शिकार होना पिया जिवें सरकारी पद्धर ते जानना चाहवां कि सरकार पंजाब सरकार अपने पद्धर उत्ते की उपराले कर रही है ताकि अजिही जिहड़ी जागरूकता दी घाट है उसनूं दूर किया जा सके ते लोकां नूं जागरूक किया जा सके हरजिंदर कौर जी गौरव जी मैं सब तो पहला उपरालियां तो पहला गल करना चाहवांगी तुसी हुणे गल तोरी है मिस्टेकन आइडेंटिटी ऑफ सिक्स जी एक सिख वजों मैं सब तो पहला ये कहना चाहवांगी कि ये अणमनुखी वर्तारा ग्लोबली क्यों ये गल ह्यूमन राइट दी क्यों नहीं असी ये भी कह के क्यों कि सिखां नूं कदे मुसलमान समझ के या कुछ होर समझ के उन्हां ते तशद्दुद हो रहा है एक सिख जो संसार ते इतिहास गवाही भरदा है कि सरबत दा भला मंगदा है वह यही गल शुरू करेगा कि किसी भी मनुख दा राइट टू लिव उहदे तो क्यों खोया जाए इस दे लई ग्लोबली सरकारां क्यों ना काम करन जदों अज संसार इना ज्यादा एक पिंड वांगू ग्लोबल विलेज बन चुका होया अज मनुख दी निजी पहचान उहदे लई बहुत अहम है ते जदों असी यह गल शुरू करदे हां इतिहास इस गल दी गवाही भरदा है संसार दीआं वड्डियां दो जंगां इस गल दी गवाही भरदियां कि सिखां ने वड्डी गिनती विच अपना बलिदान दित्ता है वर्ल्ड वार पहली दूजी इस गल दी गवाह है 83,000 तो वध सिखां ने अपनियां जानां दित्तियां 1,09,000 तो वध सिख जिहड़े आ उत्थे जख्मी होए और उस वेले मुद्दा की सी मुद्दा सिखां दा नहीं सी मुद्दा सी यूरोपियन राइट्स दी गल मनुखां दे राइट्स दी गल हैगी सी ते अज जदों इस विशे दी गल है इह विशा अकाली दल पंजाब दे विच साडी पंथक सरकार है साडे कोले अपने सत्ता है अज केंद्र विच साडी भाई वाली है अज साडा सब दी ड्यूटी बनदी मैं कहूंगी अकाली दल दे नाल नाल मेरे बाकी वीर इत्थे बैठे ने सारे सिख पैनलिस्ट ने मैनू इस गल दी मैनू कहना पऊगा
ਕਿ ਸਾਨੂੰ ਇਸ ਵੇਲੇ ਰਾਜ ਸੱਤਾ ਤੋਂ ਉੱਪਰ ਉੱਠ ਕੇ ਇੱਕ ਸਿੱਖ ਵਜੋਂ ਸਾਂਝੇ ਤੌਰ ਤੇ ਇੱਕ ਅਹਿਦ ਕਰਨ ਦੀ ਲੋੜ ਹੈ ਕਿ ਗਲੋਬਲੀ ਸੰਸਾਰ ਦੀਆਂ ਸਰਕਾਰਾਂ ਨੂੰ ਇਸ ਗੱਲ ਦੀ ਦੁਹਾਈ ਦਈਏ ਕਿ ਉੱਥੇ ਵਸਦੇ ਵਿਦੇਸ਼ੀ ਚਾਹੇ ਉਹ ਸਿਟੀਜ਼ਨਸ ਨੇ ਚਾਹੇ ਉਹ ਮਾਈਗ੍ਰੈਂਟਸ ਨੇ ਉਹਨਾਂ ਦਾ ਰਾਈਟ ਟੂ ਲਿਵ ਜਿਹੜਾ ਹੈਗਾ ਉਹਨੂੰ ਉਹਦੀ ਰਾਖੀ ਕਰਨਾ ਸਰਕਾਰਾਂ ਦੀ ਅਹਿਮ ਜ਼ਿੰਮੇਵਾਰੀ ਹੈ। ਸਾਨੂੰ ਇਹ ਯਾਦ ਰੱਖਣਾ ਪਊਗਾ ਕਿ ਰੇਸਿਜ਼ਮ ਸ਼ੁਰੂ ਤੋਂ ਚੱਲਦਾ ਆਇਆ, ਗੋਰੇ ਕਾਲੇ ਦੀ ਗੱਲ ਇਹ ਸਦੀਆਂ ਤੋਂ ਚੱਲੀ ਆਈ ਹੈ, ਇਹਦੇ ਰੂਪ ਵੱਖ ਵੱਖ ਹੋਏ ਨੇ। ਅੱਜ ਰੇਸਿਜ਼ਮ ਰਿਲੀਜਨ ਦੇ ਨਾਂ ਤੇ ਜੇ ਸਿੱਖਾਂ ਤੇ ਇਹ ਤਸ਼ੱਦਦ ਹੁੰਦਾ ਤੇ ਇਹ ਪੂਰੀ ਮਨੁੱਖਤਾ ਲਈ ਸ਼ਰਮਸਾਰ ਕਰਨ ਵਾਲੀ ਗੱਲ ਹੈ। ਹਰਜਿੰਦਰ ਜੀ ਤੁਸੀਂ ਪੁਆਇੰਟ ਸਹੀ ਚੁੱਕ ਰਹੇ ਹੋ, ਪਰ ਤੁਸੀਂ ਕਿਤੇ ਨਾ ਕਿਤੇ ਸਰਕਾਰ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤਾਂ ਸਵਾਲ ਤੁਹਾਡੇ ਤੋਂ ਜ਼ਰੂਰ ਬਣਦਾ ਕਿ ਸਰਕਾਰ ਆਪਣੇ ਪੱਧਰ ਉੱਤੇ ਕੀ ਕਦਮ ਚੁੱਕ ਰਹੀ ਹੈ। ਮੈਂ ਸਵਾਲ ਉੱਥੋਂ ਹੀ ਸ਼ੁਰੂ ਕੀਤਾ ਸੀ। ਮੈਨੂੰ ਲੱਗਦਾ ਹੈ ਕਿ ਅੱਜ ਸਭ ਤੋਂ ਪਹਿਲੀ ਗੱਲ ਤੇ ਸਰਕਾਰ ਦੇ ਵੱਲੋਂ ਜਦੋਂ ਭਾਈਵਾਲ ਸਰਕਾਰ ਆਈ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਦੇ ਵਿੱਚ ਇੱਕ ਸਿੱਖ ਦੀ ਡੈਫੀਨੇਸ਼ਨ ਜਿਹੜੀ ਕਲੈਰਿਟੀ ਸਾਡੇ ਸਾਹਮਣੇ ਆਈ ਹੈ ਕਿ ਸਿੱਖ ਦੀ ਪਛਾਣ ਜਿਹੜੀ ਹੈ ਫਿਜ਼ੀਕਲੀ ਉਹਦਾ ਡਿਸਿਪਲਨ ਅੱਜ ਇੱਕ ਤੈਅ ਹੋ ਗਿਆ ਹੈ ਵੀ ਸਿਰਫ ਵੋਟਾਂ ਕਰਕੇ ਨਹੀਂ ਬਲਕਿ ਸਾਨੂੰ ਆਪਣੇ ਕਿਰਦਾਰ ਤੇ ਆਪਣੀ ਪਛਾਣ ਨੂੰ ਸਥਾਪਿਤ ਕਰਨਾ ਬਹੁਤ ਵੱਡੀ ਲੋੜ ਹੈ। ਮੈਨੂੰ ਲੱਗਦਾ ਇਹ ਫੈਸਲਾ ਤਾਂ ਹੀ ਹੋ ਸਕਿਆ ਕਿ ਅੱਜ ਸਾਡੇ ਕੋਲ ਆਪਣੀ ਰਾਜ ਸੱਤਾ ਸੀ। ਅੱਜ ਲੋੜ ਸਾਨੂੰ ਇਸ ਗੱਲ ਦੀ ਹੈਗੀ ਹੈ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ, ਮੈਨੂੰ ਪਤਾ ਕਿ ਤੁਹਾਨੂੰ ਪਤਾ ਜਦੋਂ ਦਸਤਾਰ ਦਾ ਮਸਲਾ ਆਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਇੱਕ ਕਾਨੂੰਨੀ ਲੜਾਈ ਵੀ ਲੜੀ ਗਈ, ਸ਼ੁਰੂ ਹੋਈ, ਪਰ ਅੱਜ ਇਸ ਗੱਲ ਨੂੰ ਹੋਰ ਅੱਗੇ ਚੁੱਕਣਾ ਪਊਗਾ ਸਾਨੂੰ ਔਰ ਅਸੀਂ ਇਸ ਨੂੰ ਲੈ ਕੇ ਤੁਰਾਂਗੇ ਵੀ, ਇਹਨੂੰ UN ਵਿੱਚ ਵੀ ਲੈ ਕੇ ਜਾਣਾ ਪਵੇਗਾ ਕਿ ਮਸਲਨ ਫਰਾਂਸ ਤੁਸੀਂ ਦੇਖੋ ਜਦੋਂ ਸਾਡੀਆਂ ਸਰਕਾਰਾਂ ਨਹੀਂ ਸੀਗੀਆਂ ਉਦੋਂ ਸਾਡੇ ਬੀਇੰਗ ਸਟੇਟ ਗਵਰਨਮੈਂਟ ਸਾਡੇ ਕੋਲੇ ਥੋੜੀ ਇਹ ਰਹਿ ਜਾਂਦੀ ਸੀ ਕਿ ਕੇਂਦਰ ਦੇ ਵਿੱਚ ਦੂਜੀ ਸਰਕਾਰ ਦੇ ਪੁੱਟ-ਅਪ ਨਹੀਂ ਹੋ ਪਾਉਂਦੀ ਸੀ। ਮਸਲਨ ਫਰਾਂਸ ਦੇ ਵਿੱਚ ਦਸਤਾਰ ਦਾ ਮੁੱਦਾ ਤੁਸੀਂ ਸੁਣੋ, ਸਾਰਾ ਗੜੀ ਦੀ ਜੰਗ ਮਤਲਬ ਫਰਾਂਸ ਦੀ ਕਿਤਾਬਾਂ ਵਿੱਚ ਪੜ੍ਹਾਈ ਜਾਂਦੀ ਹੈ, ਹਨਾ, ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਔਰ ਉਸੇ ਦੇਸ਼ ਦੇ ਵਿੱਚ ਸਾਨੂੰ ਆਪਣੇ ਦਸਤਾਰ ਦੀ ਰਾਖੀ ਲਈ ਇੰਨੀ ਲੰਬੀ ਜੰਗ ਕਰਨੀ ਪਈ ਹੈ। ਮੈਂ ਤੁਹਾਡੇ ਕੋਲ ਵਾਪਸ ਆਉਂਗਾ, ਮੇਰਾ ਸਵਾਲ ਹੁਣ ਵੀ ਬਰਕਰਾਰ ਹੈ ਕਿ ਸਰਕਾਰ ਆਪਣੇ ਪੱਧਰ ਉੱਤੇ ਕੀ ਕੁਝ ਕਰ ਰਹੀ ਹੈ। ਤੁਸੀਂ ਦੋ ਤਿੰਨ ਪੁਆਇੰਟ ਦੱਸੇ ਨੇ, ਠੀਕ ਹੈ। ਸਾਡੇ ਨਾਲ ਹਰਪ੍ਰਤਾਪ ਸਿੰਘ ਅਜਨਾਲਾ ਸਾਹਿਬ ਨੇ, ਕਾਂਗਰਸ ਨੂੰ ਰਿਪ੍ਰੈਜ਼ੈਂਟ ਕਰ ਰਹੇ ਨੇ। ਅਜਨਾਲਾ ਸਾਹਿਬ, ਸਰਕਾਰ ਜੋ ਕਦਮ ਚੁੱਕ ਰਹੀ ਹੈ ਕਿ ਉਹ ਕਾਫੀ ਹੈ? ਤੁਹਾਨੂੰ ਕੀ ਲੱਗਦਾ ਕਿ ਸਰਕਾਰ ਨੂੰ ਜਿਸ ਲੈਵਲ ਉੱਤੇ ਕਦਮ ਚੁੱਕਣੇ ਚਾਹੀਦੇ ਨੇ ਕਿ ਉਹ ਕਦਮ ਚੁੱਕੇ ਜਾ ਰਹੇ ਨੇ? ਹਾਲਾਂਕਿ 10 ਸਾਲ ਗਵਰਨਮੈਂਟ ਤੁਹਾਡੀ ਵੀ ਰਹੀ ਹੈ ਸੈਂਟਰ ਦੇ ਵਿੱਚ, ਉਸ ਸਮੇਂ ਤੁਸੀਂ ਕੀ ਕਦਮ ਚੁੱਕੇ ਨੇ? ਕਿਉਂਕਿ 9/11 ਤੋਂ ਬਾਅਦ ਇਹ ਵੀ ਜਾਣਕਾਰ ਕਹਿੰਦੇ ਨੇ ਕਿ 9/11 ਤੋਂ ਬਾਅਦ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਜ਼ਿਆਦਾ ਹੋਈਆਂ ਨੇ। ਸਾਰਿਆਂ ਨੂੰ ਪਹਿਲਾਂ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਹਾਂ ਜਿਹੜੀ ਸੁਪਨਿੰਦਰ ਖਹਿਰਾ ਜੀ ਦੇ ਉੱਤੇ ਇਹ ਨਸਲੀ ਹਮਲਾ ਹੋਇਆ ਕਿਊਬਿਕ ਸਿਟੀ ਦੇ ਵਿੱਚ। ਟੋਰਾਂਟੋ ਦੇ ਰਹਿਣ ਵਾਲੇ ਨੇ, ਬ੍ਰਾਮਟਨ ਸਬਰਬ ਦੇ ਰਹਿਣ ਵਾਲੇ ਨੇ। ਇਸ ਚੀਜ਼ ਨੂੰ ਵੇਖਣਾ ਪਏਗਾ ਵੀ ਇਹ ਮਸਲਾ ਕਿਉਂ, ਇਹ ਚੀਜ਼ ਜਿਹੜੀ ਹੈ ਕਿਉਂ ਹੋਈ ਹੈ। ਮੈਂ ਇੱਕ ਗੱਲ ਸਮਝਦਾ ਭਈ ਜਿੱਥੋਂ ਤੱਕ ਸਿੱਖਾਂ ਦੀ ਆਈਡੈਂਟੀ ਹੈ, ਇਹ ਦੁਨੀਆਂ ਦੇ ਵਿੱਚ ਅਜੇ ਤੱਕ ਅਸੀਂ ਸਾਬਤ ਨਹੀਂ ਕਰ ਸਕੇ ਚੰਗੀ ਤਰ੍ਹਾਂ, ਤਾਂ ਕਿ ਹਰ ਵਿਅਕਤੀ ਜਾਂ ਵੱਧ ਤੋਂ ਵੱਧ ਵਿਅਕਤੀ ਜਿਹੜੇ ਪ੍ਰਦੇਸ਼ਾਂ ਦੇ ਨੇ ਉਹ ਸਿੱਖਾਂ ਬਾਰੇ ਉਹ ਜਾਣ ਸਕਣ। ਇਸ ਗੱਲ ਦੀ ਬਹੁਤ ਵੱਡੇ ਪੱਧਰ ਤੇ ਜਾਗਰੂਕਤਾ ਦੀ ਲੋੜ ਹੈ। ਹੁਣ ਜਿੰਨੇ ਵੀ ਮਸਲੇ ਹੋਏ ਨੇ ਉਹ ਇਸ ਕਰਕੇ ਮਸਲੇ ਹੁੰਦੇ ਰਹੇ ਨੇ, ਨਸਲੀ ਹਮਲੇ ਜਿੰਨੇ ਵੀ ਹੋਏ ਨੇ ਇਸ ਕਰਕੇ ਹੁੰਦੇ ਰਹੇ ਨੇ, ਉਹ ਸਾਨੂੰ ਸਿੱਖਾਂ ਨੂੰ ਉਹ ਇੱਕ ਵੱਖਰੀ ਆਈਡੈਂਟੀ ਦਿੰਦੇ ਨੇ ਔਰ ਉਹ ਕੀ ਹੈ ਉਹ ਸਾਨੂੰ ਜੋੜਦੇ ਨੇ। ਜਦੋਂ ਦਾ 9/11 ਹੋਇਆ, ਜੋ 2001 ਚ ਹੋਇਆ ਸੀ ਨਿਊਯਾਰਕ ਦੇ ਵਿੱਚ, ਜਦੋਂ ਟਵਿਨ ਸਿਟੀਜ਼ ਨੂੰ ਉਹ ਤਬਾਹ ਕੀਤਾ ਗਿਆ ਸੀ, ਉਸ ਤੋਂ ਬਾਅਦ ਬਹੁਤ ਤੇਜ਼ੀ ਦੇ ਨਾਲ ਇਹ ਚੀਜ਼ ਹੇਟ ਕ੍ਰਾਈਮ ਜਿਹਨੂੰ ਕਹਿ ਦਿੰਦੇ ਨੇ ਇਹ ਉਹ ਸਿੱਖਾਂ ਦੇ ਖਿਲਾਫ ਹੋਇਆ। ਔਰ ਕਮ ਸੇ ਕਮ ਜੇ ਦੇਖਿਆ ਜਾਵੇ ਤਾਂ 300 ਤੋਂ ਵੱਧ ਇਹ ਜਿਹੜੇ ਨੇ ਸਾਡੇ ਇਹ ਹੇਟ ਕ੍ਰਾਈਮ ਦੇ ਜਿਹੜੇ ਮੁੱਦੇ ਤੇ ਤੌਰ ਤੇ ਜੇ ਇੰਸੀਡੈਂਟ ਨੇ ਉਹਨਾਂ ਨੂੰ ਤੁਸੀਂ ਦੇਖਿਆ ਜਾਵੇ ਤਾਂ ਹੋਏ ਨੇ, ਠੀਕ ਹੈ। ਇਹ ਇੱਕਦਮ ਮੈਨੂੰ ਯਾਦ ਹੈ ਚੰਗੀ ਤਰ੍ਹਾਂ ਜਦੋਂ ਇੰਸੀਡੈਂਟ ਹੋਇਆ 9/11 ਦਾ, ਉਸੇ ਵੇਲੇ ਉਹਦੇ ਤੋਂ 4 ਦਿਨ ਬਾਅਦ ਇੱਕ ਐਰੀਜ਼ੋਨਾ ਦੇ ਵਿੱਚ ਇੱਕ ਹਮਲਾ ਹੋਇਆ ਸੀ। ਉਹ ਆਪਣਾ ਗੈਸ ਸਟੇਸ਼ਨ ਜਿਹਨੂੰ ਪੈਟਰੋਲ ਪੰਪ ਕਹਿੰਦੇ ਨੇ ਉਹ ਚਲਾਉਂਦਾ ਸੀ ਔਰ ਉਹ ਸਰਦਾਰ ਜੀ ਨੂੰ ਵੇਖ ਕੇ ਇੱਕ ਨੌਜਵਾਨ ਆਇਆ, ਆਉਂਦੇ ਹੀ ਉਹਨੇ ਗੋਲੀ ਮਾਰਤੀ ਔਰ ਉਹਨੂੰ ਇਹ ਗੱਲ ਕਹੀ ਗਈ ਭਈ ਤੁਸੀਂ ਲਦੇਨ ਦੇ ਜਿਹੜੇ ਉਹ ਤੁਸੀਂ ਉਹਦੇ ਹੀ ਉਹਨਾਂ ਦੀ ਔਲਾਦ ਹੋ। ਇਹ ਚੀਜ਼ਾਂ ਜਿਹੜੀਆਂ ਨੇ ਇਹਦਾ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਿੱਖ ਰਿਲੀਜਨ ਕੀ ਹੈ, ਸਿੱਖ ਕੌਣ ਨੇ।
ਇਸ ਕਰਕੇ ਮੈਂ ਸਮਝਦਾ ਵੀ ਬਹੁਤ ਵੱਡੇ ਪੱਧਰ ਤੇ ਲੋੜ ਹੈ, ਚਾਹੇ ਉਹ SGPC ਕਰੇ, ਚਾਹੇ ਉਹ ਜਿਹੜੀ ਆਪਣੀ ਸੈਂਟਰ ਸਰਕਾਰ ਹੈ ਉਹ ਆਪਣੀਆਂ ਅੰਬੈਸੀਆਂ ਦੇ ਰਾਹੀਂ ਕਰਨ। ਲੇਕਿਨ ਜਿੰਨੀ ਦੇਰ ਅਸੀਂ ਸਾਰਿਆਂ ਦੇ ਤੱਕ ਇਹ ਮੈਸੇਜ ਨਹੀਂ ਪਹੁੰਚਾ ਦਿੰਦੇ, ਇਹ ਚੀਜ਼ ਸਾਬਤ ਨਹੀਂ ਕਰਦੇ ਜਾਂ ਦੱਸਦੇ ਨਹੀਂ ਵੀ ਸਿੱਖ ਕੌਮ ਇੱਕ ਬੜੀ ਪੀਸ ਲਵਿੰਗ ਕੌਮ ਹੈ, ਇਹ ਬੜੀ ਹਮਦਰਦੀ ਦੀ ਇੱਕ ਬਹੁਤ ਵੱਡੀ ਇੱਕ ਰਖਵਾਲੀ ਕਰਨ ਵਾਲੀ ਕੌਮ ਹੈ। ਤੁਸੀਂ ਇੱਕ ਇੱਕ ਪੁਆਇੰਟ ਲੋੜ ਪੈਂਦੀ ਹੈ ਹਮੇਸ਼ਾ ਹੀ ਇਹ ਬੜੇ ਵੱਡੇ ਪੱਧਰ ਤੇ। ਤੁਸੀਂ ਅਜਨਾਲ ਸਾਹਿਬ ਤੁਸੀਂ ਇੱਕ ਪੁਆਇੰਟ ਮੇਨ ਚੁੱਕਿਆ ਕਿ ਕਿਤੇ ਨਾ ਕਿਤੇ ਇਕੱਠੇ ਦਾ ਜ਼ਰੂਰ ਹੋਣਾ ਹੋਏਗਾ, ਇਕਜੁੱਟ ਹੋ ਕੇ ਜਾਗਰੂਕਤਾ ਦੀ ਜਿਹੜੀ ਘਾਟ ਹੈ ਉਸਨੂੰ ਦੂਰ ਕਰਨਾ ਹੋਏਗਾ, ਚਾਹੇ ਫਿਰ ਸੈਂਟਰ ਗਵਰਨਮੈਂਟ ਜਿਹੜੀਆਂ ਅੰਬੈਸੀਜ਼ ਦੇ ਥਰੂ ਕਰੇ ਜਾਂ ਫਿਰ ਦੂਸਰੀਆਂ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਬਣਾਏ। ਸਾਡਾ ਹਰਦੀਪ ਸਿੰਘ ਜੀ ਨੇ, ਹਰਦੀਪ ਸਿੰਘ ਜੀ ਲੋੜ ਹੈ ਜੀ, ਮੈਂ ਸਮਝਦਾ ਜੀ ਬਿਲਕੁਲ ਯਾਦ ਹੈ, ਮੈਂ ਅਮਰੀਕਾ ਚ ਪੜ੍ਹਦਾ ਰਿਹਾ। ਠੀਕ ਹੈ, ਮੈਂ ਅੱਜ ਨਾਲ ਹੀ ਤੁਹਾਡੇ ਕੋਲ ਆਉਂਗਾ, ਛੋਟੇ ਛੋਟੇ ਰਿਐਕਸ਼ਨ ਲੈਣ ਦਿਓ ਸਾਰਿਆਂ ਤੋਂ। ਉਸ ਸਾਲ ਵੀ ਉੱਥੇ ਵੀ ਮੈਂ ਦੇਖਿਆ, ਮੈਂ ਤੁਹਾਡੇ ਕੋਲ ਆਉਂਗਾ ਵਾਪਸ। ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਰਹੀਆਂ ਨੇ, 9/11 ਤੋਂ ਬਾਅਦ ਕੁਝ ਜ਼ਿਆਦਾ ਹੋਈਆਂ ਨੇ ਤੇ ਉਹ ਜਾਣਕਾਰ ਵੀ ਇਸ ਚੀਜ਼ ਨੂੰ ਮੰਨਦੇ ਨੇ। ਹਰਦੀਪ ਸਿੰਘ ਜੀ, ਮੈਂ ਇੱਕ ਛੋਟੀ ਜਿਹੀ ਚੀਜ਼ ਜਾਣਨੀ ਚਾਹਾਂਗਾ ਕਿ ਮਿਸਟੇਕਨ ਆਈਡੈਂਟੀ ਦੀ ਗੱਲ ਹੁੰਦੀ ਹੈ, ਪਰ ਦੂਜੇ ਪਾਸੇ ਹਿਊਮਨ ਰਾਈਟਸ ਦੀ ਵੀ ਗੱਲ ਹੋਈ ਹੈ ਕਿ ਕਿਸੇ ਦੀ ਵਜ੍ਹਾ ਨਾਲ ਟਾਰਗੇਟ ਕੀਤਾ ਜਾਂਦਾ, ਅਸੀਂ ਉਸ ਚੀਜ਼ ਨੂੰ ਕਹੀਏ ਉਹ ਵੀ ਗਲਤ ਹੈ, ਕਿਉਂਕਿ ਹਿਊਮਨ ਰਾਈਟਸ ਜੇਕਰ ਗੱਲ ਕਰੀਏ ਤਾਂ ਸਿੱਧੇ ਤੌਰ 'ਤੇ ਹੀ ਗੱਲ ਹੁੰਦੀ ਹੈ ਕਿ ਤੁਸੀਂ ਕਿਸੇ ਨੂੰ ਵੀ ਇਸ ਤਰ੍ਹਾਂ ਨਾਲ ਹਾਰਮ ਨਹੀਂ ਕਰ ਸਕਦੇ, ਜਾਂ ਫਿਰ ਹੇਟ ਕ੍ਰਾਈਮ ਜੋ ਅਜਨਾਲਾ ਸਾਹਿਬ ਜੀ ਨੇ ਵੀ ਜ਼ਿਕਰ ਕੀਤਾ। ਕੀ ਨਜ਼ਰ ਆ ਰਿਹਾ ਕਿ ਮਿਸਟੇਕਨ ਆਈਡੈਂਟੀ ਹੀ ਹੈ ਜਾਂ ਫਿਰ ਕੁਝ ਹੋਰ ਤੁਹਾਨੂੰ ਤਸਵੀਰ ਨਜ਼ਰ ਆਉਂਦੀ ਹੈ ਜੋ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ? ਇਹ ਜੋ ਘਟਨਾਵਾਂ ਵੱਖ ਵੱਖ ਮੁਲਕਾਂ ਦੇ ਵਿੱਚ ਵਾਪਰੀਆਂ ਨੇ, ਇਸ ਦੇ ਵਿੱਚ ਇਹ ਦੋਨੋਂ ਹੀ ਪੱਖ ਨੇ। ਇੱਕ ਤੇ ਮਿਸਟੇਕਨ ਆਈਡੈਂਟੀ ਦਾ ਮਸਲਾ ਜਿਹੜਾ ਕਿ 9/11 ਤੋਂ ਬਾਅਦ ਵਧਿਆ ਹੈ, ਔਰ ਕੁਝ ਲੋਕਾਂ ਦੇ ਮਨ ਦੇ ਵਿੱਚ ਜਦੋਂ ਇੱਕ ਵਿਸ਼ੇਸ਼ ਕਮਿਊਨਿਟੀ ਵਿਸ਼ੇਸ਼ ਕਿਸਮ ਦੀ ਦਿੱਖ ਨੂੰ ਲੈ ਕੇ ਜਿਸ ਤਰੀਕੇ ਨਾਲ ਲਾਦੇਨ ਨੂੰ ਉਦੋਂ ਪ੍ਰੋਜੈਕਟ ਕੀਤਾ ਗਿਆ, ਉਹ ਆਈਡੈਂਟੀ ਕਿਤੇ ਨਾ ਕਿਤੇ ਸਿੱਖਾਂ ਦੇ ਨਾਲ ਦੂਰੋਂ ਨੇੜੋਂ ਮਿਲਦੀ ਸੀ, ਇਸ ਵਜ੍ਹਾ ਕਰਕੇ ਜੋ ਹੈ ਵੱਧ ਸਾਹਮਣਾ ਕਰਨਾ ਪਿਆ ਸਾਨੂੰ ਇਹ ਮੁਸ਼ਕਲਾਂ ਦਾ। ਦੂਸਰੀ ਤਰਫ ਇਹ ਜਿਹੜਾ ਇੱਕ ਹੇਟ ਪੱਖ ਤੋਂ ਜੇ ਕਹੀਏ ਨਫ਼ਰਤ ਪੱਖ ਹੈ ਜਿਹੜਾ, ਉਹ ਵੀ ਬਹੁਤ ਭਾਰੂ ਹੈ, ਕਿਉਂਕਿ ਜਿੱਥੇ ਤੇ ਇੱਕ ਇਸ ਨੂੰ ਟੈਰੋਰਿਜ਼ਮ ਨਾਲ ਦੇਖ ਕੇ ਜਾਂ ਜੋ ਅਫਗਾਨੀ ਲੋਕ ਨੇ ਉਹਨਾਂ ਦੇ ਨਾਲ ਆਈਡੈਂਟੀ ਨੂੰ ਮਿਕਸਅਪ ਕਰਦਿਆਂ ਹੋਇਆਂ ਇਹ ਸਭ ਕੁਛ ਹੋਇਆ, ਉੱਥੇ ਕਿਤੇ ਨਾ ਕਿਤੇ ਐਸਾ ਵੀ ਹੈ ਕਿ ਇਹ ਜਿਹੜੀ ਸਿੱਖ ਕਮਿਊਨਿਟੀ ਇਸ ਇੱਕ ਵੱਡੇ ਨੰਬਰ 'ਚ ਇਕੱਠਾ ਹੋਣਾ ਔਰ ਉਹਨਾਂ ਦਾ ਅੱਗੇ ਪ੍ਰੋਗਰੈਸਿਵ ਹੋਣਾ, ਚੰਗੇ ਖਾਣ ਪਾਣ ਹੋਣਾ ਔਰ ਉਹਨਾਂ ਦੀ ਗਿਣਤੀ ਉਹਨਾਂ ਦੇ ਮੁਲਕਾਂ ਦੇ ਵਿੱਚ ਕਿਤੇ ਵੱਧਣੀ, ਇਹ ਸਾਰੀ ਚੀਜ਼ਾਂ ਵੀ ਨੇ ਜਿਹੜੀ ਕੁਛ ਇੱਕ ਲੋਕ ਜਿਹੜੇ ਕਿ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਵਸੀ ਹੁੰਦੀ ਹੈ ਜਾਂ ਕੰਪਲੈਕਸ ਜਿਹੜਾ ਉਹਨਾਂ ਨੂੰ ਆਪਣਾ ਹੁੰਦਾ ਹੈ ਕਿ ਸ਼ਾਇਦ ਉਹੀ ਰਹਿਣ ਦੇ ਇੱਥੇ ਕਾਬਿਲ ਨੇ ਜਾਂ ਉਹੀ ਰਹਿਣੇ ਚਾਹੁੰਦੇ ਨੇ ਚਾਹੀਦੇ ਨੇ, ਐਸੇ ਲੋਕ ਜਿਹੜੇ ਨੇ ਉਹਨਾਂ ਦੀ ਇੱਕ ਮਾੜੀ ਮਾਨਸਿਕਤਾ ਜਿਹੜੀ ਹੈ ਉਹ ਇਹਨਾਂ ਘਟਨਾਵਾਂ ਨੂੰ ਜਨਮ ਦਿੰਦੀ ਹੈ। ਠੀਕ ਹੈ, ਔਰ ਮੈਂ ਇਹ ਸਮਝਦਾ ਕਿ ਜਿਹੜੀ ਦੋ ਅਸੀਂ ਦੋ ਘਟਨਾਵਾਂ ਕਹਿੰਦੇ ਹਾਂ, ਇੱਕ ਤਾਂ ਜਿਹੜੀ ਹੈਗੀ ਹੈ ਟਰਬਨ ਦਾ ਇਸ਼ੂ ਔਨ ਏਅਰਪੋਰਟਸ ਜਾਂ ਜਿਸ ਤਰੀਕੇ ਨਾਲ ਸਰਕਾਰਾਂ ਵੱਲੋਂ ਕੀਤਾ ਜਾਂਦਾ ਉਹ ਇਸ ਨਾਲੋਂ ਥੋੜਾ ਵੱਖਰਾ ਹੈ, ਉਸ ਨੂੰ ਗਵਰਨਮੈਂਟਸ ਦੇ ਲੈਵਲ ਤੇ ਟੈਕਲ ਕੀਤਾ ਜਾ ਸਕਦਾ, ਇੰਡੀਅਨ ਗਵਰਨਮੈਂਟਸ ਜਿਹੜੀਆਂ ਨੇ ਉਸ ਦੇ ਬਾਰੇ ਯੋਗ ਕਦਮ ਚੁੱਕ ਸਕਦੀਆਂ ਨੇ ਜਿਹਦੇ ਵਿੱਚ ਕਿਤੇ ਨਾ ਕਿਤੇ ਕਮੀਆਂ ਰਹੀਆਂ ਨੇ, ਉਹ ਭਾਵੇਂ ਕਾਂਗਰਸ ਗਵਰਨਮੈਂਟ ਵੇਲੇ ਸੀ ਤੇ ਭਾਵੇਂ ਹੁਣ ਹੈ, ਹੁਣ ਵੀ ਜਦੋਂ ਫਰਾਂਸ ਦੇ ਨੁਮਾਇੰਦੇ ਆਏ ਨੇ ਤੇ ਸਰਕਾਰੀ ਪੱਧਰ ਦੇ ਉੱਤੇ ਉਸ ਬਾਰੇ ਕੋਈ ਗੱਲ ਨਹੀਂ ਹੋ ਸਕੀ, ਸੋ ਉਹ ਕਰਨੀ ਚਾਹੀਦੀ ਹੈ। ਮੈਂ ਇਸ ਚੱਕਰ 'ਚ ਨਹੀਂ ਪੈਣਾ ਚਾਹੁੰਦਾ ਕਿ ਕਾਂਗਰਸ ਨੇ ਜਾਂ BJP ਨੇ ਕੀ ਕਰ ਰਹੇ ਨੇ, ਕਰਨੀ ਚਾਹੀਦੀ ਹੈ, ਘਾਟ ਹੈ ਉਸ ਵਿੱਚ, ਕੋਈ ਦੋ ਰਾਇ ਨਹੀਂ। ਦੂਸਰੀ ਤਰਫ ਜਿਹੜੀ ਹੈਗੀ ਹੈ ਕਿ ਮਿਸਟੇਕਨ ਆਈਡੈਂਟੀ ਦੇ ਤੌਰ ਤੇ ਜਾਂ ਜੋ ਰੇਸਿਜ਼ਮ ਦੇ ਤੌਰ ਤੇ ਜਿਹੜੇ ਅਟੈਕਸ ਹੁੰਦੇ ਨੇ ਸਿੱਖਾਂ ਦੇ ਉੱਤੇ, ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਝਗੜੇ ਹੋਏ ਨੇ, ਇਸ ਤਰੀਕੇ ਦੀਆਂ ਘਟਨਾਵਾਂ ਹੋਈਆਂ ਨੇ, ਉਸ ਲਈ ਇੱਥੇ ਵਸਦੇ ਲੋਕ ਘੱਟ, ਇੱਥੋਂ ਦੀਆਂ ਸਰਕਾਰਾਂ ਘੱਟ, ਉੱਥੋਂ ਦੀਆਂ ਸਰਕਾਰਾਂ ਤੇ ਉੱਥੋਂ ਦੇ ਸਿੱਖ ਵੱਧ ਕੰਮ ਕਰ ਸਕਦੇ ਨੇ। ਜਿਵੇਂ ਉੱਥੋਂ ਦੀ ਸਰਕਾਰਾਂ ਨੂੰ ਮੈਂ ਸਮਝਦਾ ਕਿ ਇਸ ਨੂੰ ਇੱਕ ਗੈਰ ਮਨੁੱਖੀ ਕਦਮ ਦੇ ਤੌਰ ਤੇ ਲੈਂਦਿਆਂ ਹੋਇਆਂ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ ਤਾਂ ਜੋ ਇਨਸਾਨ ਸੋਚੇ ਕਿ ਜਿਸ ਤਰੀਕੇ ਨਾਲ ਕਿਸੇ ਨੂੰ ਹਰਟ ਕਰਨ ਲੱਗਾ ਹੈਗਾ ਜਾਂ ਕਿਸੇ ਦੇ ਕਤਲ ਕਰਨ ਲੱਗਾ ਜਾਂ ਕਿਸੇ ਦੇ ਉੱਤੇ ਕੋਈ ਐਸਾ ਹਮਲਾ ਕਰਨ ਲੱਗਾ, ਤੇ ਉਹ ਜੋ ਕਾਨੂੰਨ ਇਤਨੇ ਸਖਤ ਨੇ ਕਿ ਜਿਸ ਕਰਕੇ ਉਹਨਾਂ ਨੂੰ ਕੁਛ ਰੋਕ ਲੱਗੇ। ਚਲੋ ਠੀਕ ਹੈ। ਦੂਸਰੀ ਜਿਹੜੀ ਮੈਂ ਕਹਿੰਦਾ ਕਿ ਪਹਿਲੀ ਵਾਰ ਕੋਈ ਗੱਲ ਹੋਈ ਹੈ, ਵੈਸੇ ਤਾਂ ਸਾਡੇ ਆਪਣੇ ਜਥੇਦਾਰ ਸਾਹਿਬਾਨ ਸ਼੍ਰੋਮਣੀ ਕਮੇਟੀ ਜਾਂ ਹੋਰ ਇਹ ਵੀ ਜਾ ਕੇ ਗੁਰਦੁਆਰਾ ਦੇ ਵਿੱਚ ਹੀ ਹੁੰਦੇ ਨੇ ਤੇ ਇਹਨਾਂ ਦੀ ਕਾਬਲੀਅਤ ਵੀ ਉੱਥੇ ਤੀਕੀ ਹੈ ਕਿ ਗੁਰਦੁਆਰਾ ਤੱਕ ਹੀ ਜਾ ਸਕਦੇ ਨੇ। ਸਾਨੂੰ ਉੱਥੋਂ ਦੀ ਕਮਿਊਨਿਟੀ ਨੂੰ ਮੈਂ ਸਮਝਦਾ ਕਿ ਜਿਸ ਤਰ੍ਹਾਂ ਅੱਜ ਕਿਹਾ ਕਿ ਉੱਥੋਂ ਦੀ ਹੋਰ ਸੋਸਾਇਟੀ ਹੈ ਜਿਹੜੀ ਸਾਡੀ ਔਨ ਐਵਰੇਜ ਜਿਹੜੀ ਹੈ ਉਹ 2% ਹੀ ਜਿਹੜੀ ਹੈਗੀ ਹੈ ਪਾਰਟਿਸਿਪੇਸ਼ਨ ਹੈਗੀ ਹੈ ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ। ਜੇ ਕੈਨੇਡਾ ਚ ਲੈ ਲਈਏ ਉੱਥੇ ਵੀ ਕਰੀਬ ਉਹੀ 2% ਦੇ ਕਰੀਬ ਅਸੀਂ ਹਾਂ, 150 ਉੱਥੇ ਨਸਲਾਂ ਨੇ, 150 ਕੰਟਰੀਜ਼ ਤੋਂ ਲੋਕ ਨੇ, 150 ਵੱਖ ਵੱਖ ਕਿਸਮ ਦੇ ਲੋਕ ਨੇ। ਠੀਕ ਹੈ,
ਤੇ ਸਾਡਾ ਵੀ ਫਰਜ਼ ਇਹ ਬਣਦਾ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਗੁਰਦੁਆਰਾ ਚ ਇਨਵਾਈਟ ਕਰੀਏ ਤੇ ਉੱਥੇ ਉਹਨਾਂ ਨੂੰ ਇਨਫੋਰਮ ਕਰੀਏ ਹਾਂ ਉਹ ਤਾਂ ਕਿ ਸਾਡੇ ਬਾਰੇ ਜਾਣ ਰੱਖ ਲਈਏ ਮੈਂ ਪਹਿਲਾਂ ਵੀ ਬਿਲਕੁਲ ਤੁਸੀਂ ਇਹ ਪੁਆਇੰਟ ਚੁੱਕੀ ਹੈ ਮੈਂ ਤੁਹਾਡੇ ਕੋਲ ਵਾਪਸ ਆਉਂਗਾ ਛੋਟਾ ਛੋਟਾ ਰਿਐਕਸ਼ਨ ਲੈਣ ਦੋ ਸਮਾਂ ਬਹੁਤ ਘੱਟ ਹੁੰਦਾ ਹੈ ਹਰਦੀਪ ਜੀ ਇੱਕ ਸੈਕਿੰਡ ਜੀ ਕਿ ਲਾਸਟ ਇੱਕ ਹੈ ਇੱਕ ਇੱਕ ਸੈਕਿੰਡ ਕਿ ਆਪਣੇ ਲੋਕ ਇੱਕ ਇੱਕ ਦਿਨ ਸਾਲ ਦਾ ਐਸਾ ਰੱਖ ਲੈਣ ਕਿ ਜਦੋਂ ਦੋ ਸਿੱਖਾਂ ਨੂੰ 98 ਗੈਰ ਸਿੱਖਾਂ ਤੀਕ ਪਹੁੰਚ ਕੇ ਆਪਣੀ ਕੁਝ ਜਾਣਕਾਰੀ ਦੇਣਾ ਤੇ ਪਿਆਰ ਉਹਨਾਂ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਚਲੋ ਠੀਕ ਹੈ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਵੀ ਜੁੜੇ ਹੋਏ ਨੇ ਬੀਜੇਪੀ ਦੇ ਵੀ ਜੁੜੇ ਹੋਏ ਨੇ ਪਹਿਲਾਂ ਗਰੇਵਾਲ ਸਾਹਿਬ ਤੁਹਾਡਾ ਇੱਕ ਰਿਐਕਸ਼ਨ ਜ਼ਰੂਰ ਲੈਣਾ ਚਾਹੂੰਗਾ ਕਿ ਸੈਂਟਰ ਗਵਰਨਮੈਂਟ ਦੇ ਹੱਥ ਜ਼ਿਆਦਾ ਲੱਗਦਾ ਹੈ ਕਿ ਜੇ ਜਾਗਰੂਕਤਾ ਫੈਲਾਉਣ ਦੀ ਅਸੀਂ ਗੱਲ ਕਰੀਏ ਕਿ ਸੈਂਟਰ ਗਵਰਨਮੈਂਟ ਦੂਸਰੀਆਂ ਅੰਬੈਸੀਜ਼ ਦੇ ਜ਼ਰੀਏ ਆਪਣੀ ਇੰਡੀਅਨ ਅੰਬੈਸੀਜ਼ ਦੇ ਜ਼ਰੀਏ ਜਾਂ ਫਿਰ ਦੂਜੀਆਂ ਗਵਰਨਮੈਂਟਸ ਤੇ ਪ੍ਰੈਸ਼ਰ ਪਾ ਕੇ ਜਾਗਰੂਕਤਾ ਬਾਰੇ ਜਾਂ ਫਿਰ ਜਿਹੜੇ ਰੂਲਸ ਇੰਨੇ ਸਖਤ ਕੀਤੇ ਜਾਣ ਉਸ ਬਾਰੇ ਗੱਲ ਕਰ ਸਕਦੀ ਹੈ ਬੀਜੇਪੀ ਦੀ ਸਰਕਾਰ ਸੈਂਟਰ ਦੇ ਵਿੱਚ ਹੈ ਤੁਸੀਂ ਕਿਵੇਂ ਦੇਖ ਰਹੇ ਹੋ ਇਹਨਾਂ ਪੂਰੇ ਮਾਮਲਿਆਂ ਨੂੰ ਕਿਉਂਕਿ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਜਿਹੜੀ ਸੈਂਟਰ ਦੀ ਗਵਰਨਮੈਂਟ ਉਹ ਕਿਵੇਂ ਆਪਣਾ ਪੱਖ ਰੱਖ ਰਹੀ ਹੈ ਤੇ ਕਿਸ ਤਰ੍ਹਾਂ ਨਾਲ ਸਖਤ ਨਜ਼ਰ ਆ ਰਹੀ ਹੈ ਇਸ ਤਰ੍ਹਾਂ ਗੌਰਵ ਜੀ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਦੱਸ ਦਿਆਂ ਕਿ ਕੈਨੇਡਾ ਐਸਾ ਕੰਟਰੀ ਹੈ ਜਿੱਥੇ ਸਾਡਾ ਜਿਹੜਾ ਕਲਚਰ ਹੈਗਾ ਉਹ ਬਾਕੀ ਯੂਰਪੀਅਨ ਦੇਸ਼ਾਂ ਦੇ ਅੰਦਰ ਸਾਡੇ ਲੋਕ ਜਾ ਕੇ ਵਾਲ ਵੀ ਕਟਵਾ ਲੈਂਦੇ ਨੇ ਸਭ ਕਰ ਲੈਂਦੇ ਨੇ ਪਰ ਕੈਨੇਡਾ ਜ਼ਰੂਰ ਉਸ ਨੂੰ ਉਹਨਾਂ ਨੇ ਸੰਭਾਲ ਕੇ ਰੱਖਿਆ ਜੀ ਔਰ ਇਸੇ ਲਈ ਉੱਥੇ ਸਾਡੇ ਡਿਫੈਂਸ ਮਿਨਿਸਟਰ ਵੀ ਸਿੱਖ ਬਣੇ ਨੇ ਔਰ 4 ਮਿਨਿਸਟਰ ਨੇ ਕਮਿਊਨਿਟੀ ਉੱਥੇ ਇੰਨੀ ਕਮਜ਼ੋਰ ਨਹੀਂ ਹੈ ਔਰ ਰੇਸਿਜ਼ਮ ਵੀ ਦੂਸਰੇ ਕੰਟਰੀਜ਼ ਤੋਂ ਉੱਥੇ ਘੱਟ ਹੈ ਔਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਉਪਰਾਲੇ ਕਰਨ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਫੀ ਉਪਰਾਲੇ ਇਹਦੇ ਤੇ ਕੀਤੇ ਨੇ ਕਿ ਲੋਕ ਸਾਡੇ ਤੋਂ ਜਾਣੂ ਹੋ ਸਕਣ ਕਿਉਂਕਿ ਪਹਿਲਾਂ ਵੀ ਐਸੀਆਂ ਘਟਨਾਵਾਂ ਹੋਈਆਂ ਨੇ ਠੀਕ ਹੈ ਔਰ ਮੈਂ ਇਹ ਸਮਝਦਾ ਕਿ ਇਹਦੇ ਚ ਹੋਰ ਬੜੋਤਰੀ ਸਾਨੂੰ ਕਰਨੀ ਚਾਹੀਦੀ ਹੈ ਔਰ ਅੱਜ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕੇਂਦਰ ਸਰਕਾਰ ਦੇ ਅੰਦਰ ਵੀ ਸ਼੍ਰੋਮਣੀ ਅਕਾਲੀ ਦਲ ਭਾਈਵਾਲ ਆ ਔਰ ਕੋਈ ਦਿੱਕਤ ਨਹੀਂ ਆਏਗੀ ਜੋ ਸਰਕਾਰ ਦੀ ਤਰਫੋਂ ਉਪਰਾਲੇ ਹੋਣੇ ਚਾਹੀਦੇ ਆ ਉਹਦੇ ਚ ਕੋਈ ਕਮੀ ਨਹੀਂ ਰਹੇਗੀ ਇਹ ਮੈਂ ਵਿਸ਼ਵਾਸ ਦਵਾਉਣਾ ਠੀਕ ਹੈ ਪਰ ਕਿਉਂਕਿ ਹਿੰਦੁਸਤਾਨ ਦਾ ਜਿੰਨਾ ਮਾਨ ਸਤਿਕਾਰ ਅੱਜ ਵਧਿਆ ਵਿਦੇਸ਼ਾਂ ਦੇ ਅੰਦਰ ਇਹ ਸਾਰਿਆਂ ਨੂੰ ਸਾਰੇ ਵਾਕਫ ਨੇ ਇਸ ਚੀਜ਼ ਤੋਂ ਭਾਰਤ ਮਾਤਾ ਦੀ ਜੈ ਦੇ ਨਾਰੇ ਇਸਲਾਮਿਕ ਕੰਟਰੀ ਜਿਹੜੇ ਨੇ ਉਹ ਵੀ ਲਗਾ ਰਹੇ ਨੇ ਉੱਥੇ ਵੀ ਲੱਗ ਰਹੇ ਨੇ ਔਰ ਇਸ ਕਰਕੇ ਇਸ ਚੀਜ਼ ਤੋਂ ਕੋਈ ਕਮੀ ਨਹੀਂ ਆਏਗੀ ਔਰ ਦੂਸਰਾ ਕੀ ਹੈ ਕਿ ਜਿਹੜੇ ਪੰਜਾਬ ਸਰਕਾਰ ਔਰ ਸਾਡੀ ਸਰਕਾਰ ਦੇ ਉਪਰਾਲੇ ਨੇ ਉਹਨਾਂ ਚ ਵੀ ਕੋਈ ਕਮੀ ਨਹੀਂ ਰਹੇਗੀ ਪਰ ਕਈ ਵਾਰ ਘਟਨਾਵਾਂ ਕਈ ਸਿਰਫਰੇ ਲੋਕ ਹੁੰਦੇ ਨੇ ਫਿਰ ਵੀ ਹੋ ਜਾਂਦੀਆਂ ਨੇ ਤੇ ਉਹਦੇ ਚ ਜ਼ਰੂਰ ਕਮੀ ਆਉਣੀ ਚਾਹੀਦੀ ਹੈ ਚਲੋ ਠੀਕ ਹੈ ਬਿਲਕੁਲ ਤੁਸੀਂ ਕਿਹਾ ਕਿ ਸੈਂਟਰ ਗਵਰਨਮੈਂਟ ਦੇ ਵੱਲੋਂ ਕੋਈ ਕੋਸ਼ਿਸ਼ ਦੇ ਵਿੱਚ ਕਮੀ ਨਹੀਂ ਆਣ ਦਿੱਤੀ ਜਾਏਗੀ ਸਾਡੇ ਨਾਲ ਕੰਬੋਜ ਸਾਹਿਬ ਨੇ ਆਮ ਆਦਮੀ ਪਾਰਟੀ ਤੋਂ ਕੰਬੋਜ ਸਾਹਿਬ ਸਰਕਾਰਾਂ ਵੱਲੋਂ ਜੋ ਉਪਰਾਲੇ ਕੀਤੇ ਗਏ ਜਿਸ ਤਰ੍ਹਾਂ ਨਾਲ ਜਾਂ ਕਿਤੇ ਜਾ ਰਹੇ ਨੇ ਜਿਸ ਤਰ੍ਹਾਂ ਨਾਲ ਗਰੇਵਾਲ ਸਾਹਿਬ ਨੇ ਕਿਹਾ ਤੁਹਾਨੂੰ ਲੱਗਦਾ ਕਿ ਕਾਫੀ ਨੇ ਜਿਸ ਤਰ੍ਹਾਂ ਨਾਲ ਪਹਿਚਾਣ ਬਾਰੇ ਜਾਗਰੂਕ ਕੀਤਾ ਜਾਵੇ ਸਿੱਖਾਂ ਦੀ ਪਹਿਚਾਣ ਬਾਰੇ ਵਿਦੇਸ਼ਾਂ ਦੇ ਵਿੱਚ ਜਿਹੜੇ ਉੱਥੇ ਦੇ ਸਿਟੀਜ਼ਨਸ ਨੇ ਜਿਹੜੇ ਆਮ ਲੋਕ ਨੇ ਉੱਥੇ ਦੇ ਉਹਨਾਂ ਨੂੰ ਗੌਰਵ ਜੀ ਪਹਿਲੀ ਗੱਲ ਜਿਹੜਾ ਇਹ ਖਹਿਰਾ ਸਾਹਿਬ ਦੇ ਉੱਤੇ ਹਮਲਾ ਹੋਇਆ ਹੈ ਜੀ ਸਾਨੂੰ ਇਹ ਸਮਝਣਾ ਪਏਗਾ ਕਿ ਕੀ ਉਹ ਇੱਕ ਸਿੱਖ ਦੇ ਉੱਤੇ ਹਮਲਾ ਹੋਇਆ ਹੈ ਇਹ ਟੋਰਾਂਟੋ ਦੇ ਰਹਿਣ ਵਾਲੇ ਨੇ ਪਰ ਕਿਊਬਿਕ ਸਟੇਟ ਦੇ ਵਿੱਚ ਟੋਟਲ ਇਸ ਵੇਲੇ ਸਿੱਖਾਂ ਦੀ ਪਾਪੂਲੇਸ਼ਨ 9,275 ਹੈ 0.1% ਹੈ ਪੂਰੇ ਕਿਊਬਿਕ ਸਟੇਟ ਵਿੱਚ ਠੀਕ ਹੈ ਔਰ ਉਹ ਵੀ ਜਿਹੜੇ ਮੈਕਸੀਮਮ ਬੰਦੇ ਉਹਨਾਂ 'ਚ ਮੌਂਟਰੀਅਲ ਰਹਿੰਦੇ ਨੇ ਇਹ ਕਿਊਬਿਕ ਸਿਟੀ ਦੇ ਵਿੱਚ ਜਿੱਥੇ ਹਮਲਾ ਹੋਇਆ ਹੈ ਉੱਥੇ ਮੈਂ ਮੁਸ਼ਕਲ ਨਾਲ 6 ਨਾਂ ਮੈਨੂੰ ਮਿਲੇ ਨੇ ਜਿਹੜੇ ਸਿੱਖਾਂ ਦੇ ਨੇ ਸਿੱਖ ਨਾਂ ਨੇ ਪਰ ਉਹ ਵੀ ਕਲੀਨ ਸ਼ੇਵਨ ਨੇ ਕਿ ਕੇਸਾਧਾਰੀ ਨੇ ਇਹ ਨਹੀਂ ਮੈਨੂੰ ਪਤਾ ਠੀਕ ਹੈ ਮਤਲਬ ਜਿਹੜੇ ਬੱਚਿਆਂ ਨੇ ਉਹਦੇ ਉੱਤੇ ਖਹਿਰਾ ਸਾਹਿਬ ਦੇ ਉੱਤੇ ਅਟੈਕ ਕੀਤਾ ਉਹਨੂੰ ਇੱਕ ਸਿੱਖ ਸਮਝ ਕੇ ਨਹੀਂ ਕੀਤਾ ਉਹਨੂੰ ਇੱਕ ਤਾਲਿਬਾਨ ਜਾਂ ਇੱਕ ਟੈਰਰਿਸਟ ਸਮਝ ਕੇ ਕੀਤਾ ਇਸ ਗੱਲ ਨੂੰ ਸਾਨੂੰ ਸਮਝਣਾ ਚਾਹੀਦਾ ਹੈ ਔਰ ਇਹੀ ਗੱਲ ਡਾਕਟਰ ਰਾਜਮਨ ਸੋਹਣਾ ਨੇ ਕਹੀ ਹੈ ਇਟ ਇਜ਼ ਅ ਕੇਸ ਆਫ ਮਿਸਟੇਕਨ ਆਈਡੈਂਟੀ ਜੀ ਨਾ ਪੁਆਇੰਟ ਇਜ਼ ਕਿ ਕੀ ਅਕਾਲੀ ਸਰਕਾਰ ਜਾਂ ਐਸ ਜੀ ਪੀ ਸੀ ਜਾਂ ਬੀਜੇਪੀ ਦੀ ਸਰਕਾਰ ਜਾਂ ਸੈਂਟਰ ਸਰਕਾਰ ਨੇ ਇਸ ਪਾਸੇ ਨੂੰ ਕੋਈ ਜਾਗਰੂਕਤਾ ਜਿਹੜੀ ਤੁਸੀਂ ਆਪਾਂ ਬਾਰ ਬਾਰ ਕਹਿ ਰਹੇ ਹਾਂ ਉਹਦੇ ਵਾਸਤੇ ਕੋਈ ਉਪਰਾਲੇ ਕੀਤੇ ਨੇ ਐਸ ਜੀ ਪੀ ਸੀ ਕੋਲ ਕਰੋੜਾਂ ਅਰਬਾਂ ਰੁਪਇਆਂ ਦਾ ਜਿਹੜਾ ਬਜਟ ਹੈ ਕਿ ਉਹਨਾਂ ਨੇ ਇਸ ਜਾਗਰੂਕਤਾ ਨੂੰ ਵਿਦੇਸ਼ਾਂ ਦੇ ਵਿੱਚ ਕਰਨ ਵਾਸਤੇ ਕੋਈ ਕੰਮ ਕੀਤਾ ਕੋਈ ਸਿੱਖਾਂ ਦੀ ਡਾਕੂਮੈਂਟਰੀ ਬਣਾਈ ਕਿ ਉਹਨਾਂ ਨੂੰ ਵਿਦੇਸ਼ੀ ਚੈਨਲਾਂ ਦੇ ਉੱਤੇ ਚਲਾਇਆ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਿੱਖ ਕੌਮ ਕੀ ਹੈ ਅੱਜ ਤੁਸੀਂ ਜਦੋਂ ਬੀਬੀ ਹਰਜਿੰਦਰ ਕੌਰ ਉਹਨਾਂ ਨੇ ਸਵਾਲ ਪੁੱਛਿਆ ਕਿ ਕੀ ਕੀਤਾ ਉਹਨਾਂ ਨੇ ਇੱਕ ਜਵਾਬ ਦਿੱਤਾ ਜੀ ਕਿ ਅੱਜ ਸਿੱਖਾਂ ਦੀ ਪਹਿਚਾਣ ਕਰ ਦਿੱਤੀ ਔਰ ਉਹਨਾਂ ਨੂੰ ਹੁਣ ਵੋਟ ਪਾਉਣ ਦਾ ਅਧਿਕਾਰ ਨਹੀਂ
ਮੈਂ ਬੰਦਾ ਬਹਾਦਰ ਤੋਂ ਮੇਰੇ ਜਿਹੜੇ ਬਜ਼ੁਰਗ ਨੇ ਸਿੱਖ ਨੇ ਤੇ ਮੈਨੂੰ ਅੱਜ ਪਤਾ ਲੱਗਾ ਕਿ ਮੈਂ ਗੁਰਦੁਆਰੇ ਚ ਵੋਟ ਨਹੀਂ ਪਾ ਸਕਦਾ ਕਿਉਂਕਿ ਮੈਂ ਸਿੱਖ ਹੀ ਨਹੀਂ ਹੈਗਾ ਆਈ ਡੋਂਟ ਥਿੰਕ ਦਿਸ ਇਜ਼ ਐਨ ਅਚੀਵਮੈਂਟ ਜ਼ਰੂਰ ਐਸਜੀਪੀਸੀ ਨੇ ਵਿਦੇਸ਼ਾਂ ਦੇ ਵਿੱਚ ਜਾਗਰੂਕਤਾ ਲਿਆਉਣ ਨੂੰ ਕੀ ਕੀਤਾ ਇਹ ਗੁਰਦੁਆਰਾ ਸਾਹਿਬ ਚ ਜਾਂਦੇ ਨੇ ਉੱਥੇ ਲੈਕਚਰ ਕਰਦੇ ਨੇ ਪਰ ਉੱਥੋਂ ਆ ਜਾਂਦੇ ਨੇ ਹੁਣ ਤਾਂ ਚਲੋ ਗੁਰਦੁਆਰਿਆਂ ਚ ਵੀ ਇਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ ਉਹ ਗੱਲ ਵੱਖਰੀ ਹੈ ਦੂਸਰੀ ਗੱਲ ਜਿਹੜੀ ਹੈ ਤੁਸੀਂ ਕੀਤੀ ਬੀਜੇਪੀ ਦੀ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਮੋਦੀ ਸਾਹਿਬ ਇੰਨੀ ਵਾਰੀ ਵਿਦੇਸ਼ਾਂ ਚ ਜਾਂਦੇ ਨੇ ਜ਼ਿਆਦਾ ਦੇਰ ਉੱਥੇ ਰਹਿੰਦੇ ਨੇ ਇੱਥੇ ਵੀ ਆਉਂਦੇ ਨੇ ਉੱਥੇ ਜਾ ਕੇ ਇਹਨਾਂ ਨੇ ਗੌਰਮੈਂਟ ਦੂਜੀਆਂ ਗੌਰਮੈਂਟ ਨਾਲ ਅੱਜ ਤਾਈਂ ਕਦੇ ਇੱਕ ਵਾਰੀ ਵੀ ਇਹ ਸਵਾਲ ਚੁੱਕੇ ਕਿ ਸਿੱਖਾਂ ਦੇ ਨਾਲ ਇਸ ਤਰ੍ਹਾਂ ਹੋ ਰਿਹਾ ਸਿੱਖਾਂ ਦੀ ਆਈਡੈਂਟੀ ਬਾਰੇ ਕੋਈ ਗੱਲ ਕੀਤੀ ਜਾਂ ਗੌਰਮੈਂਟ ਜੋ ਉੱਥੋਂ ਦੀਆਂ ਸਰਕਾਰਾਂ ਨਾਲ ਕਦੇ ਇੱਕ ਵੀ ਕਿਸੇ ਵੀ ਗੌਰਮੈਂਟ ਨਾਲ ਇਹ ਪੁਆਇੰਟ ਚੁੱਕਿਆ ਤਾਂ ਮੈਨੂੰ ਦੱਸਣ ਦੂਸਰੀ ਗੱਲ ਜਦੋਂ ਇੱਥੇ ਫਰਾਂਸ ਦੇ ਜਿੱਥੇ ਕਿ ਸਭ ਤੋਂ ਜ਼ਿਆਦਾ ਪ੍ਰੋਬਲਮ ਸੀ ਔਰ ਇਹ ਕਿਊਬਿਕ ਜਿਹੜਾ ਹੈਗਾ ਇਹ ਵੀ ਇਹਨਾਂ 'ਚ 95% ਲੋਕ ਜਿਹੜੇ ਨੇ ਉਹ ਫਰੈਂਚ ਸਪੀਕਿੰਗ ਨੇ ਜਦੋਂ ਇੱਥੇ ਆਏ ਉਹਨਾਂ ਦੇ ਰਾਸ਼ਟਰਪਤੀ ਉਸ ਵੇਲੇ ਪੰਜਾਬ ਰੈਜੀਮੈਂਟ ਦਾ ਕੋਈ ਉੱਥੇ ਕੰਟੀਜੈਂਟ ਨਹੀਂ ਸੀ ਸਿੱਖ ਰੈਜੀਮੈਂਟ ਦਾ ਉੱਥੇ ਕੋਈ ਕੰਟੀਜੈਂਟ ਨਹੀਂ ਸੀ ਸਿੱਖ ਲਾਈ ਦਾ ਉੱਥੇ ਕੋਈ ਕੰਟੀਜੈਂਟ ਨਹੀਂ ਸੀ ਉੱਥੇ ਇੱਕ TA ਬਟਾਲੀਅਨ ਜਿਹੜੀ ਸੀ ਜਿਹੜੀ ਟ੍ਰੇਨਿੰਗ ਕਰ ਰਹੀ ਸੀਗੀ ਉਹਦੇ ਪਾਰਟੀਸਪੇਟ ਕਰਨ ਨੂੰ ਉਹਨੂੰ ਵੀ ਵਾਪਸ ਭੇਜ ਦਿੱਤਾ ਗਿਆ ਔਰ ਉੱਥੇ ਸਾਡੇ ਪੰਜਾਬ ਦੇ ਕੋਈ ਭੰਗੜਾ ਪਾਉਣ ਵਾਲੇ ਵੀ ਬੰਦੇ ਨਹੀਂ ਸੀ ਜਿਹੜੇ ਸਿੱਖ ਨਜ਼ਰ ਆਉਂਦੇ ਉਸ ਵੇਲੇ ਵੀ ਮੈਨੂੰ ਇਹ ਦੱਸਣ ਕਿ ਸੈਂਟਰ ਗੌਰਮੈਂਟ ਨੇ ਜਾਂ ਪੰਜਾਬ ਦੀ ਗੌਰਮੈਂਟ ਨੇ ਕੁਛ ਕੀਤਾ ਉਸ ਵੇਲੇ ਉਹ ਮੌਕਾ ਜਿਹੜਾ ਹੈ ਫਰਾਂਸ ਰਾਸ਼ਟਰਪਤੀ ਦੇ ਸਾਹਮਣੇ ਔਰ ਉਹ 26 ਜਨਵਰੀ ਅੱਜ ਖਾਲੀ ਫਰਾਂਸ 'ਚ ਨਹੀਂ ਦੇਖੀ ਜਾਂਦੀ ਬਿਲਕੁਲ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ 'ਚ ਦੇਖੀ ਜਾਂਦੀ ਹੈ ਇਹ ਪੁਆਇੰਟ ਪਹਿਲਾਂ ਵੀ ਆਪਾਂ ਕਈ ਵਾਰ ਡਿਸਕਸ ਕਰ ਚੁੱਕੇ ਹਾਂ ਕੰਬੋਜ ਸਾਹਿਬ ਕੀ ਬਿਲਕੁਲ ਇਹ ਤੁਸੀਂ ਜਿਹੜੇ ਦੋ ਤਿੰਨ ਪੁਆਇੰਟ ਚੁੱਕੇ ਨੇ ਮੈਂ ਇਸ ਦੇ ਉੱਤੇ ਆਉਂਗਾ ਮੈਂ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਥੇ ਠੀਕ ਹੈ ਔਰ ਅੱਜ ਜਿਹੜੀ ਹੈ ਠੀਕ ਹੈ ਮੈਂ ਕੰਬੋਜ ਸਾਹਿਬ ਤੁਹਾਡੇ ਕੋਲ ਆਉਂਗਾ ਤੁਸੀਂ ਜਿਹੜੇ ਦੋ ਤਿੰਨ ਪੁਆਇੰਟ ਚੁੱਕੇ ਨੇ ਕਿ ਬੀਜੇਪੀ ਗਵਰਨਮੈਂਟ ਜਾਂ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਵਿਦੇਸ਼ਾਂ 'ਚ ਜਾਂਦੇ ਨੇ ਉੱਥੇ ਕਿੰਨੇ ਕੁ ਜ਼ਿਕਰ ਹੁੰਦਾ ਸਿੱਖ ਭਾਈਚਾਰੇ ਨੂੰ ਲੈ ਕੇ ਜਾਗਰੂਕਤਾ ਫੈਲਾਉਣ ਬਾਰੇ ਜਾਂ ਫਿਰ ਜਦੋਂ ਇੱਕ ਪਲੇਟਫਾਰਮ ਸੀ ਸਾਡੇ ਕੋਲ ਇੱਕ ਮੌਕਾ ਸੀ ਸਾਡੇ ਕੋਲ 26 ਜਨਵਰੀ ਦਾ ਕਿ ਅਸੀਂ ਸਿੱਖਾਂ ਦੀ ਪਹਿਚਾਣ ਬਾਰੇ ਪੂਰੀ ਦੁਨੀਆ ਨੂੰ ਜਾਗਰੂਕ ਕਰਵਾਉਂਦੇ ਉਸ ਸਮੇਂ ਵੀ ਕਿਤੇ ਨਾ ਕਿਤੇ ਸਾਡੇ ਤੋਂ ਕੋਈ ਭੁੱਲ ਹੋਈ ਹੈ ਮੈਂ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਿਹਾ ਬ੍ਰੇਕ ਤੋਂ ਬਾਅਦ ਜਦੋਂ ਵਾਪਸ ਆਊਂਗਾ ਤਾਂ ਦਰਸ਼ਕਾਂ ਨੂੰ ਵੀ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਦਰਸ਼ਕਾਂ ਤੋਂ ਸਵਾਲ ਪੁੱਛ ਰਹੇ ਹਾਂ ਕਿ ਵਿਦੇਸ਼ਾਂ 'ਚ ਸਿੱਖਾਂ ਦੀ ਪਹਿਚਾਣ ਬਾਰੇ ਜਾਗਰੂਕਤਾ ਦੀ ਘਾਟ ਹੈ ਤੁਹਾਨੂੰ ਕੀ ਲੱਗਦਾ ਹਾਂ ਜਾਂ ਨਾ ਦੇ ਵਿੱਚ ਆਪਣੇ ਜਵਾਬ ਭੇਜੋ ਹਾਂ ਦੇ ਲਈ ZPHSPACEKY ਜੇਕਰ ਤੁਹਾਡਾ ਜਵਾਬ ਨਾ ਦੇ ਵਿੱਚ ਹੈ ਤਾਂ ZPHSPACEKN ਤੇ ਤੁਸੀਂ ਸਾਨੂੰ 5757575 ਉੱਤੇ ਮੈਸੇਜ ਕਰੋ ਕਾਲ ਕਰ ਸਕਦੇ ਹੋ 1800 1803535 'ਤੇ